ਇਹ ਜਗ ਮੀਤ ਨਾ ਦੇਖਿਓ ਕੋਈ, ਮੀਤ ਨਾ ਦੇਖਿਓ ਕੋਈ, ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਸਗਲ ਜਗਤ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ, ਇਹ ਜਗ ਮੀਤ ਨਾ ਦੇਖਿਓ ਕੋਈ, ਦਾਰਾ ਮੀਤ ਓਤ ਸਨ ਬੰਦੀ, ਦਾਰਾ ਮੀਤ ਓਤ ਸਨ ਬੰਦੀ, ਸਗਰੇ ਤਨ ਸਿਓਂ ਲਾਗੇ, ਸਗਰੇ ਤਨ ਸਿਓਂ ਲਾਗੇ, ਜਬ ਹੀ ਨਿਰਧਨ ਦੇਖਿਓ ਨਰਕਾ, ਜਬ ਹੀ ਨਿਰਧਨ ਦੇਖਿਓ ਨਰਕਾ, ਸੰਗ ਛਾੜ ਸਭ ਭਾਗੇ, ਸੰਗ ਛਾੜ ਸਭ ਭਾਗੇ, ਕਹੂੰ ਕਹਾ ਯਾ ਮਨ ਬੋਰ ਕਾ, ਜਗਤ ਮੈਂ ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਓ ਸਭ ਲਾਗੇ, ਆਪਣੇ ਹੀ ਸੁਖ ਸਿਓ ਸਭ ਲਾਗੇ, ਕਿਆ ਦਾਰਾ ਕਿਆ ਮੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਮੇਰੋ ਮੇਰੋ ਸਭੇ ਕਹਿਤ ਹੈ,
मेरो मेरो सब कहते हित सो बांधो चीत जगत में अंत काल संगीन को अंत काल जिमें कागज का कुछ नहीं बनता इस देह का भी कुछ नहीं बनना इस करके एहो ही फरमाउंदी है बाणी कि हे जीव तू चंगे कर्म कर माड़े कर्म ना कर अवगुण ना कर कोई गुण कर जे कुछ हासिल करना है पहले पातशाह फरमाउंदे हन एक शब्द दे विच जिस जल निध कारण तुम जग आए सो अमृत गुर पाही जियो छोड़ो वेस भेख चतराई दुबदा ए फल नाही जियो मन रे थिर रहो मत कत जाही जियो बाहर ढूंढत बहुत दुख पावै घर अमृत घट माही जियो ये फरमाते हैं पहले पातशाह कि हे इंसान तू जिस मकसद वास्ते इस संसार ते आया है ओ मकसद तेरा कितों पूरा होना है ओ गुरु दरबार तो पूरा होना है कि फरमाया है सो अमृत गुर पाही जियो वो जो अमृत रूपी नाम है ओ तेनू गुरु पासों प्राप्त होना है कितों होर नहीं प्राप्त होना इस करके तेनू गुरु दे दरबार ते जाने के बेनती करता है भाई महिंदर सिंह इंद्रजीत सिंह केवल सिंह और सारा परिवार सारिया का जीव आया प्रवान करते हैं क्योंकि अपना कीमती टाइम कढ़ के आए हैं दुख दे विच साग एक दिन छड जाना सुन मन भूले बावरे सुन मन भूले बावरे गुर की चरनी लाग एक दिन छड जाना छड जाना ए दुनिया सुहावा बाग एक दिन छड जाना छड जाना एह दुनिया सुहावा बाग एक दिन छड जाना हर जप नाम ते आए तू हर जप नाम ते आए तू जम डर पे दुख पाग एक दिन छड जाना छड जाना एह दुनिया सुहावा बाग एक दिन छड जाना एह जग मीत ना देखो कोई मीत ना देखो कोई एह जग मीत
सगल जगत अपने सुख लागयो, सगल जगत अपने सुख लागयो, दुख जग मीत ना देखो कोई, दारा मीत ओत सन बंदी, दारा मीत पोत सन बंदी, सगरे तन स्यों लागे सगरे तन स्यों लागे, जब ही निर्धन देखे ओ नरका, जब ही निर्धन देखे ओ नरका, संग छाड़ सब पागे संग छाड़ सब पागे, कहूं कहा या मन बर कायो, इन स्योने हो लगायो, दीनानाथ सकल पे पंजन, दीनानाथ सकल पे पंजन, जासता जस ताको बिसरायो, ज्यों पयो बहुत जतन मैं कीना, बहुत जतन मैं कीना, नानक लाज बिरद की राखो, नानक लाज राखो, नाम तुहारो लीना,
नाम तोहारो लीनो। जगत में झूठी देखी प्रीत, झूठी देखी प्रीत, जगत में झूठी देखी प्रीत। अपने ही सुख से सब लागे, अपने ही सुख से सब लागे, क्या दारा क्या मीत, जगत में झूठी देखी प्रीत। मेरो मेरो सब कहते हैं, मेरो मेरो सब कहते हैं, हित से बांधो चीत, जगत में झूठी देखी प्रीत। अंत काल संगीन को अंत काल संगीन जगत में झूठी देखी प्रीत। मन मूर्ख अजहो न समझत, मन मूर्ख अजहो समझत, सिख जगत में झूठी दे झूठी देखी प्रीत। मृत मंडल जग साजया, जो बालोक जिमें कागज का कुछ नहीं बनता, इस देह का भी कुछ नहीं बनना, इस करके एहो ही फरमाउंदी है बाणी कि हे जीव तू चंगे कर्म कर, माड़े कर्म ना कर, अवगुण ना कर, कोई गुण कर। जे कुछ हासिल करना है पहले पातशाह फरमाउंदे हन एक शब्द दे विच, जिस जल निध कारण तुम जग आए सो अमृत गुर पाही जियो, छोड़ो वेस भेख चतराई दुबदा ए फल नाही जियो। मन रे
ਫਿਰ ਰਹੋ ਮਤ ਕਤ ਜਾਹੀ ਜੀਓ। ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਓ। ਇਹ ਫਰਮਾਉਂਦੇ ਹਨ ਪਹਿਲੇ ਪਾਤਸ਼ਾਹ ਵੀ ਹੇ ਇਨਸਾਨ, ਤੂੰ ਜਿਸ ਮਕਸਦ ਵਾਸਤੇ ਇਸ ਸੰਸਾਰ ਤੇ ਆਇਆ ਹੈ ਉਹ ਮਕਸਦ ਤੇਰਾ ਕਿੱਥੋਂ ਪੂਰਾ ਹੋਣਾ ਹੈ? ਉਹ ਗੁਰੂ ਦਰਬਾਰ ਤੋਂ ਪੂਰਾ ਹੋਣਾ ਹੈ। ਕੀ ਫਰਮਾਇਆ ਹੈ? ਸੋ ਅੰਮ੍ਰਿਤ ਗੁਰ ਪਾਹੀ ਜੀਓ। ਉਹ ਜੋ ਅੰਮ੍ਰਿਤ ਰੂਪੀ ਨਾਮ ਹੈ ਉਹ ਤੈਨੂੰ ਗੁਰੂ ਪਾਸੋਂ ਪ੍ਰਾਪਤ ਹੋਣਾ ਏ, ਕਿਤੋਂ ਹੋਰ ਨਹੀਂ ਪ੍ਰਾਪਤ ਹੋਣਾ। ਇਸ ਕਰਕੇ ਤੈਨੂੰ ਗੁਰੂ ਦੇ ਦਰਬਾਰ ਤੇ ਜਾਣਾ ਪੈਣਾ ਹੈ। ਛੋਡੋ ਵੇਸ ਭੇਖ ਚਤੁਰਾਈ, ਭੇਖ ਬਣਾਉਣੇ ਛੱਡ ਦਿਓ, ਵੇਸ ਬਣਾਉਣੇ ਛੱਡ ਦਿਓ, ਚਤਰ ਚਲਾਕੀਆਂ ਇਹ ਹਾਲ ਹੋਣਾ ਹੈ। ਇਸ ਕਰਕੇ ਕਰਮਾਂ ਦੇ ਵਿੱਚ ਕੁਛ ਨਹੀਂ, ਇੱਕ ਥਾਂ ਤੇ ਟਿਕ ਕੇ ਭਰੋਸਾ ਕਰ। ਜੇ ਤੂੰ ਇੱਕ ਥਾਂ ਤੇ ਟਿਕ ਕੇ ਭਰੋਸਾ ਕਰੇਗਾ ਤਾਂ, ਔਰ ਜੇ ਤੂੰ ਥਾਂ ਥਾਂ ਤੇ ਭੱਜਿਆ ਫਿਰੇਗਾ। ਪਾਣੀ ਵਿੱਚ ਮੀਨ ਪਿਆਸੀ ਤੇ ਮੋਹੇ ਸੁਣ ਸੁਣ ਆਵੇ ਹਾਂਸੀ। ਕਬੀਰ ਸਾਹਿਬ ਕਹਿੰਦੇ ਹਨ ਪਾਣੀ ਦੇ ਵਿੱਚ ਰਹਿੰਦਿਆਂ ਹੋਇਆਂ ਮੱਛੀ ਜੇ ਕਿਤੇ ਪਿਆਸੀ ਰਹਿ ਜਾਵੇ ਤਾਂ ਉਹ ਬਈ ਹਾਸੇ ਵਾਲੀ ਗੱਲ ਹੈ। ਇਸ ਤਰ੍ਹਾਂ ਹੀ ਜੇ ਇਨਸਾਨ ਗੁਰੂ ਦੇ ਹੁੰਦਿਆਂ ਖਾਲੀ ਰਹਿ ਜਾਵੇ ਤਾਂ ਉਹ ਵੀ ਇੱਕ ਹਾਸੇ ਵਾਲੀ ਗੱਲ ਹੈ। ਮੋਹੇ ਸੁਣ ਸੁਣ ਆਵੇ ਹਾਸੇ। ਆਤਮ ਗਿਆਨ ਬਿਨਾਂ ਅਵਿਨਾਸੀ, ਪਾਣੀ ਵਿੱਚ ਮੀਨ ਪਿਆਸੀ ਤੇ ਮੋਹੇ ਸੁਣ ਸੁਣ ਆਵੇ ਹਾਸੇ। ਕਬੀਰ ਸਾਹਿਬ ਕਹਿੰਦੇ ਹਨ ਜੇ ਘਰ ਦੇ ਵਿੱਚ ਵਸਤ ਹੈ ਤੂੰ ਬਾਹਰ ਲੱਭਦਾ ਫਿਰਦਾ ਹੈ ਉਹ ਵੀ ਬਈ ਇੱਕ ਹਾਸੇ ਵਾਲੀ ਗੱਲ ਹੈ। ਫਿਰਦਾ ਹੈ ਬੂਟੇ ਸੁੰਘਦਾ ਫਿਰਦਾ ਹੈ ਵੀ ਇਹ ਮੈਨੂੰ ਸੁਗੰਧੀ ਕਿੱਥੋਂ ਆ ਰਹੀ ਹੈ ਉਹਦੇ ਅੰਦਰ। ਇਸੇ ਤਰ੍ਹਾਂ ਆਪਣੇ ਅੰਦਰ ਹੀ ਸਭ ਕੁਝ ਹੈ ਲੇਕਿਨ ਆਪਾਂ ਨੂੰ ਪਤਾ ਨਹੀਂ ਹੈ। ਪਤਾ ਉਦੋਂ ਚੱਲੇਗਾ ਜਦੋਂ ਜੀਵ ਸਤਿਗੁਰ ਦੇ ਦਰਬਾਰ ਤੇ ਜਾਏਗਾ, ਸੇਵਾ ਕਰੇਗਾ, ਨਾਮ ਜਪੇਗਾ। ਸਤ ਦੇਖ ਵਿਚਾਰ, ਸਤ ਦੇਖ ਵਿਚਾਰ, ਪੰਜਵੇਂ ਪਾਤਸ਼ਾਹ ਜੀ ਹੁਣ ਇਸ ਕੜੀ ਵਿੱਚ ਫਰਮਾਉਂਦੇ ਹਨ ਸੁਣ ਮੇਰੀ ਮਨਸਾ ਮਨੇ ਮਾਹੇ ਸਤ ਦੇਖ ਵਿਚਾਰ। ਚੰਗੀ ਤਰ੍ਹਾਂ ਵੀ ਸੋਚ ਕੇ ਵਿਚਾਰ ਕੇ ਦੇਖੀਏ ਵੀ ਆਪਾਂ ਕਿਸ ਕਰਕੇ ਇਸ ਸੰਸਾਰ ਤੇ ਆਏ ਹਾਂ ਤੇ ਆਪਾਂ ਕੀ ਕਰਮ ਕਰ ਰਹੇ ਹਾਂ। ਕਰਮ ਕੀਤਿਆਂ ਕੁਝ ਹਾਸਲ ਨਹੀਂ ਹੋਣਾ। ਸਤ ਦੇਖ ਵਿਚਾਰ, ਸਿੱਧ ਸਾਧਕ ਗਿਰਹੀ ਜੋਗੀ ਤਜ ਗਏ ਘਰ ਬਾਰ। ਇੱਥੇ ਕਿਸੇ ਨੇ ਨਹੀਂ ਰਹਿਣਾ, ਜਿੰਨੇ ਵੀ ਸਿੱਧ ਹੋਏ ਹਨ, ਸਾਧਕ ਹੋਏ ਹਨ, ਗ੍ਰਹੀ ਹੋਏ ਹਨ, ਸੰਨਿਆਸੀ ਜੋਗੀ ਜਿੰਨੇ ਵੀ ਹੋਏ ਹਨ ਸਭ ਨੇ ਇੱਥੋਂ ਛੱਡ ਕੇ ਤੁਰ ਜਾਣਾ ਹੈ ਤੇ ਤੁਰ ਗਏ। ਰਹਿਣਾ ਕਿਸੇ ਨੇ ਵੀ ਨਹੀਂ ਰਹਿਣਾ, ਇੱਕ ਨਾਮ ਨੇ ਹੈ, ਸ਼ਬਦ ਨੇ ਹੈ। ਹੋਰ ਜੋ ਵੀ ਚੀਜ਼ ਆਪਾਂ ਨੂੰ ਦਿਸ ਰਹੀ ਹੈ ਉਹ ਸਭ ਫਨਾ ਹੋ ਜਾਣੀ, ਪਰ ਜੋ ਨਹੀਂ ਦਿਸ ਰਹੀ ਉਹ ਰਹਿਣੀ। ਆਪਾਂ ਨੂੰ ਨਾਮ ਸ਼ਬਦ ਨਹੀਂ ਦਿਸਦਾ ਉਹ ਰਹਿ ਜਾਣਾ ਹੈ, ਬਾਕੀ ਜੋ ਵੀ ਆਪਾਂ ਨੂੰ ਦਿਸਦਾ ਹੈ ਉਹ ਸਭ ਬੇਫਨਾ ਹੋ ਜਾਣਾ। ਜਿਵੇਂ ਕਿਸੇ ਨੇ ਆਖਿਆ ਸੱਜ ਲੈ ਉਹ ਸੱਜਣਾ ਤੂੰ ਜਿੰਨਾ ਸੱਜਣਾ, ਮਿੱਟੀ ਦਿਆ ਭਾਂਡਿਆ ਅਖੀਰ ਭੱਜਣਾ। ਜਿੰਨਾ ਮਰਜ਼ੀ ਘੁਮਿਆਰ ਭਾਂਡਿਆਂ ਨੂੰ ਸਜਾ ਲਵੇ, ਰੰਗ ਰੋਗਨ ਕਰ ਲਵੇ, ਮਾੜੀ ਜਿਹੀ ਠੋਕਰ ਲੱਗੀ ਉਹਨੇ ਟੁੱਟ ਜਾਣਾ ਹੈ, ਖਤਮ ਹੋ ਜਾਣਾ ਹੈ। ਉਸੇ ਤਰ੍ਹਾਂ ਹੀ ਆਪਾਂ ਇਨਸਾਨ ਐਵੇਂ ਹੀ ਖਤਮ ਹੋ ਜਾਣਾ ਹੈ, ਐਵੇਂ ਹੀ ਆਪਾਂ ਸ਼ੇਖੀਆਂ ਮਾਰਦੇ ਫਿਰਦੇ ਹਾਂ, ਵਡਿਆਈਆਂ ਆਪਦੀਆਂ ਕਰਦੇ ਫਿਰਦੇ ਹਾਂ, ਕੁਛ ਨਹੀਂ ਪੱਲੇ ਪੈਂਦਾ। ਇਸ
ਕਰਮਾਂ ਧਰਮਾਂ ਦੇ ਵਿੱਚ ਆਪਾਂ ਫਸੇ ਫਿਰਨੇ ਹਾਂ, ਵਰਤਾਂ ਨਿਯਮਾਂ ਦੇ ਵਿੱਚ ਆਪਾਂ ਫਸੇ ਫਿਰਨੇ ਹਾਂ ਅਤੇ ਸੇਵਾ। ਇੱਕ ਸ਼ਬਦ ਦੇ ਵਿੱਚ ਪੰਜਵੇਂ ਪਾਤਸ਼ਾਹ ਨੇ ਫਰਮਾਇਆ ਹੈ, ਪਾਠ ਪੜ੍ਹਿਓ ਔਰ ਵੇਦ ਵਿੱਚ ਅਖੀਰਲੀ ਕੜੀ ਵਿੱਚ ਫਰਮਾਉਂਦੇ ਹਨ, ਜਨ ਨਾਨਕ ਹਰ ਕਾ ਦਾਸ ਹੈ। ਕਿੰਨੇ ਨੀਵੇਂ ਬਣੇ ਹਨ, ਸਾਰੀ ਦੁਨੀਆਂ ਦੇ ਮਾਲਕ, ਸਾਰੀ ਦੁਨੀਆਂ ਦੇ ਕਰਤਾ ਧਰਤਾ, ਫਿਰ ਵੀ ਕੜੀ ਉਹਨਾਂ ਨੇ ਕਿਵੇਂ ਉਚਾਰਨ ਦੇ ਦਾਸ ਬਣੇ ਆ। ਆਪਾਂ ਉੱਚੇ ਹੀ ਬਣਨੇ ਆ ਹੱਕ ਨਾਲੋਂ, ਨੀਵੇਂ ਕਦੇ ਨਹੀਂ ਬਣੇ। ਮੇਰੇ ਵਰਗਾ ਕੋਈ ਹੋਰ ਹੈ ਹੀ ਨਹੀਂ। ਹਾਂ, ਮੈਨੂੰ ਇਹਨੇ ਵੇਖਿਆ ਕਿਵੇਂ ਹੈ, ਦਾਸ ਕਹਿ ਰਹੇ ਹਨ ਵੀ ਅਸੀਂ ਤਾਂ ਉਸ ਹਰ ਦੇ ਦਾਸ ਹਾਂ। ਇਹੋ ਹੀ ਅਰਦਾਸ ਕਰਨੀ ਚਾਹੀਦੀ ਹੈ ਉਸ ਮਾਲਕ ਦੇ ਅੱਗੇ। ਨੀਵੇਂ ਬਣ ਕੇ ਰਹੀਏ ਆਪਾਂ, ਉੱਚੇ ਨਾ ਬਣੀਏ। ਨੀਵੇਂ ਬਣਾਂਗੇ ਤਾਂ ਸਭ ਕੁਝ ਹੱਦ ਅੱਗੇ। ਬੇਨਤੀ ਕਰਦਾ ਹੈ ਭਾਈ ਮਹਿੰਦਰ ਸਿੰਘ, ਇੰਦਰਜੀਤ ਸਿੰਘ, ਕੇਵਲ ਸਿੰਘ ਔਰ ਸਾਰਾ ਪਰਿਵਾਰ, ਸਾਰਿਆਂ ਦਾ ਜੀਓ ਆਇਆ ਪ੍ਰਵਾਨ ਕਰਦੇ ਹਨ, ਕਿਉਂਕਿ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਹਨ। ਦੁੱਖ ਦੇ ਵਿੱਚ ਸਾਂਝਕਾ ਛੱਕ ਕੇ ਜਾਵੇ, ਫੁਲਕਾ ਛਕੇ ਬਗੈਰ ਕੋਈ ਭੈਣ ਭਰਾ ਨਾ ਜਾਵੇ, ਇਹ ਵੀ ਇੱਕ ਸ਼ਰਧਾਂਜਲੀ ਹੁੰਦੀ ਹੈ। ਸਭ ਤੋਂ ਵੱਡੀ ਸ਼ਰਧਾਂਜਲੀ ਇਹ ਹੈ ਵੀ ਜਿਹੜਾ ਲੰਗਰ ਦਾ ਫੁਲਕਾ ਛਕਣਾ ਹੈ, ਹਰ ਇੱਕ ਨੇ ਫੁਲਕਾ ਛੱਕ ਕੇ ਜਾਣਾ ਹੈ, ਕਿਸੇ ਨੇ ਵੀ ਐਵੇਂ ਨਹੀਂ ਜਾਣਾ। ਸਤਿ ਕਰਤਾ ਮਾਈਕ ਲੈ ਕੇ ਬੋਲਦੇ ਆ, ਬੋਲ ਦਿੰਦੇ ਆਗ ਇੱਕ ਦਿਨ ਛੱਡ ਜਾਣਾ, ਸੁਣ ਮਨ ਭੂਲੇ ਬਾਵਰੇ, ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਨੀ ਲਾਗ ਇੱਕ ਦਿਨ ਛੱਡ ਜਾਣਾ, ਛੱਡ ਜਾਣਾ ਇਹ ਦੁਨੀਆ ਸੁਹਾਵਾ ਬਾਗ, ਇੱਕ ਦਿਨ ਛੱਡ ਜਾਣਾ, ਛੱਡ ਜਾਣਾ ਇਹ ਦੁਨੀਆ ਸੁਹਾਵਾ ਬਾਗ, ਇੱਕ ਦਿਨ ਛੱਡ ਜਾਣਾ। ਹਰ ਜਪ ਨਾਮ ਧਿਆਏ ਤੂੰ, ਹਰ ਜਪ ਨਾਮ ਧਿਆਏ ਤੂੰ, ਜਮ ਡਰ ਪੇ ਦੁੱਖ ਪਾਗ, ਇੱਕ ਦਿਨ ਛੱਡ ਜਾਣਾ, ਛੱਡ ਜਾਣਾ ਇਹ ਦੁਨੀਆ ਸੁਹਾਵਾ ਬਾਗ, ਇੱਕ ਦਿਨ ਛੱਡ ਜਾਣਾ।